नमस्कार, 7 प्रल चैनल च तुंदा सभने दा मता मता स्वागत है। मैं तुंदा दोस्त किरण वर्मा। तो दर्शको जियां तो जानते हो कि मेरा ये प्रयास रहा कि अस कुछ ना कुछ नया लेइए तुंदे सामने आंदे रहने हैं। इयां कि अज अस एक नया कार्यक्रम शुरू करने जा करने हैं जिहदा नां है डोगरें दी शान। इस कार्यक्रम च अस उन लोगों की सादा दिंदे हैं जिन्हें रियासत दे कन्ने कन्ने देश और विदेश च भी और साडे जम्मू कश्मीर रियासत च भी नां बनाए दा होए। तो अज अस अपनी इस कार्यक्रम च ऐसी शख्सियत की सादा दित्ते दा है डोगरा स्वाभिमान संगठन दे संस्थापक और पूर्व मंत्री चौधरी लाल सिंह होरें गी। आओ गल करने उंदे कन्ने कि ओह केह आखना चाहुंदे ने साडे इस कार्यक्रम दे माध्यम कन्ने। तुंदा स्वागत है सर साडे कार्यक्रम च। बहुत मेहरबानी। तो सानूं इह दस्सो कि असें अज्ज कोलों एक नया कार्यक्रम शुरू कीता है डोगरें दी शान। इस कार्यक्रम दे माध्यम कन्ने तुस केह आखना चाहगे साडे दर्शकें गी? डोगरें दी शान चैनल आह्ले और शान आह्ला जिहड़ा मसला तुस आखदे हो, इसलै ते डोगरें दी शान बर्बाद करा दे सारे, जिहड़ा माहौल है। और एक पासे शान बचाने का मसला बनी, इज्जत बचाने का मसला बनी। तुसें दिखिया कि जिहड़ा पिछले लगातार 160-165 दिन कोला एक संघर्ष चला दा है, जिहदी कारगनेशन भी खड़ी हुई है डोगरा स्वाभिमान संगठन, जय डुग्गर जय डुग्गर दा नारे दे कन्ने, और एक झंडा तिरंगा इस करिए कि हिंदुस्तानी भारतीय और बिच शेर बकरी जम्मू, जम्मू दा इलाका और दे जम्मू दे इलाके दी पुरानी पहचान। और बड़े दिनें दा लगातार एक प्रयास, लोकें गी डोगरें गी सिर्फ सिवे इंक्वायरी कराने आस्ते चले दा, किन्ने दिन होई है केड़ी शान दी गल करचै, अस कुदी कुदी शान दी गल करचै। 47 दे बाद मेरे ख्याल जम्मू दे डोगरें दी शान जिहड़ी है ना, इन्हां उहदी पगड़ी और मुंह पर कलख लाने अस कुछ नहीं कीता सरकारें, जिहड़ा भी आया कि जम्मू पर पैर रखिया और कश्मीर च फैसले कीते। जम्मू की कुदै सुनाई नहीं हुई, जम्मू के डोगरे सुनाई नहीं हुई। जम्मू चाहे वह हिंदू है, मुस्लिम है, सिख है, ईसाई है, जिहड़े भी इत्थे रहने वाले लोग, कुसे दी इस किस्म की सुनाई नहीं हुई। और असली गल है क्योंकि कश्मीरी डोमीनेशन जिहड़ी जम्मू के अंदर बनी दी है, जम्मू कश्मीर के अंदर, उहदी वजह ने उन्हें अपने सवा दो जिले चा 10 जिले कश्मीर के जिहड़े नहीं भी कश्मीरी बोलते होने, कश्मीरी सिखाई उड़ी। और जम्मू के लोगों ने माइंड सैट कर पूरा बनाई था कि नहीं, ये कश्मीरी है, सुहाग कोई राज नहीं कर, मतलब सिस्टम ऐसा बना लिया। जिहड़ियां सीट्स जिहड़ियां ने 46 अपनियां, 37 इत्थों दियां, 4 कश्मीर दियां, ना कोई मापदंड रखिया, नापदंड रखिया, ना कोई क्राइटेरिया। व्हाट दिस नॉनसेंस। इस करिए जम्मू की शान जिहड़ी है वह कहदे कन्ने बनानी है, हुण अस कोशिश करा रहे हैं कि डोगरें की शान जिहड़ी है और डोगरें की इज्जत जिहड़ी है रिस्टोर हो, तो शान तो साड़ी फिर है ही है। लाल सिंह जी, तुसें जिहड़ा डोगरा स्वाभिमान संगठन है, तुसें नहीं लगता कि तुसें बड़ी देर करी ओड़ी कि यह अज कोलों 15 साल पहले बनना चाहिए है यह संगठन? गल है कि 15 साल पहले जो होना चाहिए हा, जो नहीं होना चाहिए वो होया। 15 साल की स्थिति चाहिए, मैं 15 साल पिछे चली जाना, तो मैं लोकसभा एम पी हाँ, और लोकसभा के एम पी के नाते जम्मू के लोगों की और जम्मू की नुमाइंदगी शायद हिस्ट्री होग, हिस्ट्री इतों शुरू होगी जिस ओथ लैन गया। मैं पहला आदमी हूँ जिस बंदे ने ओथ कसम संगंध डोगरी च चुकी, उदोला पहले भी कुछ ने चुकी, तो उदे बाद च भी कुछ चुकी, उदे बाद सेकंड टाइम भी बने तो मीं संगंध चुकी। जिहड़ा रोल मेरा हा, जिहड़े समय मेरा रोल हा, मैं करा दा और जिहड़ी मेरी ड्यूटी करा दा और जिहड़ा समय के अनुसार होना चाहिए वह होआ दा। लेकिन समय के अगे पिछे कुछ नहीं हो सकता, जो समय इजाजत देता है। ये रिस्पोंसिबिलिटी होनी है अज तुहाड़ी, इत्थे एज ए मीडिया वाले परसन बैठे दे हो, तुसें किहड़े सवाल अज की स्थिति पुजे,
ਉਹ ਇਸ 10 ਸਾਲ ਬਾਅਦ ਕੋਈ ਆਖੇ ਤੂੰ ਉਹੜਾ ਪਹਿਲੇ ਕਿਹ ਨਹੀਂ ਪੁੱਛਿਆ, ਇਹ ਗੱਲ ਨਹੀਂ ਹੈ। ਅੱਜ ਸਥਿਤੀ ਜੋ ਹੈ ਉਹਦੀ ਗੱਲ ਤੁਸੀਂ ਕਰਾ ਰਹੇ ਹੋ। ਔਰ ਉਸ ਜ਼ਮਾਨੇ ਦੇ ਅੰਦਰ ਜਦੋਂ ਦੀ 47 'ਚ ਮੈਂ ਅਸ ਲੋਕ ਪੈਦਾ ਨਹੀਂ ਹੋਏ, ਨਾ ਤੁਸੀਂ ਨਾ ਅਸੀਂ ਕੋਈ ਲੋਕ, ਜਿਹੜਾ ਜੰਮੂ ਕਸ਼ਮੀਰ ਦੀ ਸ਼ਕਲੋ ਸੂਰਤ ਬਣਾ ਦੀ, ਜਿਹੜਾ ਜੰਮੂ ਕਸ਼ਮੀਰ ਦੀ ਬਨਾਵਟ ਬਣਾ ਦੀ, ਉਸਨੇ ਮੈਂ ਔਰ ਤੁਸਾਂ ਨਹੀਂ। ਔਰ ਜਿਹੜੇ ਵੀ ਹੈ ਇਹ, ਉਹ ਕੁਛ ਤਾਂ ਮਰੀਏ ਦਿਨ, ਮੈਕਸੀਮਮ ਮਰੀਏ ਦਿਨ, ਕੁਝ ਥੋੜ੍ਹੇ ਬਹੁਤ ਜ਼ਿੰਦਾ ਹਨ। ਔਰ ਜਿਹੜੇ ਜ਼ਿੰਦਾ ਹਨ, ਇਹ ਸਵਾਲ ਉਹਦੇ ਕਨੇ ਕੀਤਾ ਜਾਵੇ, ਉਹ ਆਖਦੇ ਅੱਜ ਸਵੇਰੇ ਨਿੱਕੇ। ਅਤੇ ਜਿਹੜੇ ਨੇਤਾ ਹੈ, ਉਸਲੇ ਕੋਈ ਨੇਤਾ ਤਾਂ ਕੋਈ ਥਾਂ ਹੀ ਨਹੀਂ। ਨੇਤਾ ਤਾਂ ਕਸ਼ਮੀਰ 'ਚ ਬਣੀ ਆ ਉਸਲੇ, ਪਹਿਲੇ ਸ਼ੇਖ ਅਬਦੁੱਲੇ, ਔਰ ਇੱਧਰ ਜੰਮੂ 'ਚ ਮਹਾਰਾਜ ਸਾਹਿਬ ਹੈ, ਉਹ ਵੀ 49 ਚੁਣੇ ਗਈ, ਐਗਜ਼ਾਈਲ ਹੋਈ ਆ, ਦਿੱਲੀ ਬੁਲਾਇਆ ਔਰ ਉੱਥੇ ਜਾਈਏ ਸੁਨੇਹਾ ਦਿੱਤਾ ਵੀ ਤੁਸੀਂ ਹੁਣ ਜੰਮੂ ਵਾਪਸ ਨਹੀਂ ਜਾਣਾ, ਨਾ ਤੁਸੀਂ ਜਾਣਾ ਨਾ ਮਹਾਰਾਣੀ ਹੋਣਾ ਜਾਣਾ, ਕਿਉਂਕਿ ਤੁਹਾਡੇ ਪਰ ਬੜਾ ਤੁਸੀਂ ਬੜੇ ਕੋਮਨ ਲਓ। ਇਹ ਉਹਨੇ ਗਲਾਇਆ ਤਾ ਸ਼ੇਖ ਅਬਦੁੱਲੇ ਨੇ, ਇਸ ਕਰੀਏ ਉਹ ਤਾਂ ਸ਼ੇਖ ਅਬਦੁੱਲਾ ਨੇ ਕਿਹਾ, ਪਰ ਸ਼ੇਖ ਅਬਦੁੱਲਾ ਜਿਹਦੇ ਪਰ ਲਾਇਸੈਂਸ ਲਾਉਂਦਾ, ਹਾਲਾਂਕਿ ਸੈਲਾ ਰੁਮਾਲ ਰਹੀਏ, ਉਹ ਲੋਕੀ 47 ਸ਼ੁਰੂ ਹੋਇਆ, ਔਰ ਉਹ ਆਦਮੀ ਹੈ ਜਿਸ ਬੰਦੇ ਨੇ ਆਪਣੀ ਪਾਰਟੀ ਲਈ ਖੜੀ ਕੀਤੀ ਪਹਿਲਾਂ, ਉਹਦਾ ਨਾਂ ਗਾ ਮੁਸਲਿਮ ਕਾਨਫਰੰਸ ਆ, ਠੀਕ ਹੈ ਨਾ। ਮੁਸਲਿਮ ਕਾਨਫਰੰਸ ਪਾਰਟੀ ਆਲਾ ਬੰਦਾ ਲੋਕੀ ਇੰਗਲਾ ਦਾ, ਉਹਨੇ ਮਹਾਰਾਜ ਹੈਗੀ ਜਿਸ ਮਹਾਰਾਜ ਦਾ ਧਰਮ ਹਾਂ, ਮੇਰਾ ਧਰਮ ਕਿਆ ਦੇ ਜਸਟਿਸ, ਇਨਸਾਫ ਮੇਰਾ ਧਰਮ ਹੈ, ਇਗਲਾ ਹੈ ਨਾ ਹੋਣਾ ਓਥ ਲਈਏ। ਔਰ ਜਿਹਨਾਂ ਪਾਰਟੀ ਗਏ ਮੁਸਲਿਮ ਕਾਨਫਰੰਸ ਦੇ ਨਾਂ ਪਰ ਬਣਾਈ, ਬਾਅਦ 'ਚ ਨਾਂ ਬਦਲਿਆ, ਔਰ ਜਿਹਦਾ ਬੁਨਿਆਦ ਉੱਥੋਂ ਖੜੀ ਹੋਈ, ਉਹ ਗਲਾ ਦੇ ਲੋਕੀ ਕਿ ਇਹ ਕਾਮਨਲ ਮਹਾਰਾਜ, ਇਹਨੇ ਕੀ ਇੱਥੇ ਨਹੀਂ ਆਉਂਦੇ ਨੇ, ਇਹਨੇ ਐਗਜ਼ਾਈਲ ਕਰ ਦਿਓ, ਔਰ ਉਹਨਾਂ ਫਿਰ ਐਗਜ਼ਾਈਲ ਹੋਈਏ, ਔਰ ਮਹਾਰਾਣੀ ਵੀ ਐਗਜ਼ਾਈਲ, ਕਿਆ ਬਾਤ ਹੈ, ਕਿੰਨੀ ਨਾਨਸੈਂਸ ਹੈ। ਔਰ ਜਿਹਦਾ ਬੇਟਾ 18 ਸਾਲਾਂ ਦਾ ਹੋਇਆ ਹੈ, ਉਹਦੀ ਫੈਮਿਲੀ ਆਖੇਗੀ ਨਹੀਂ ਮਾਂ ਕਿੱਧਰ ਆਉਣ ਦਿਓ, ਉਸੇ ਵੀ ਨਹੀਂ ਰੱਖਿਆ ਜਾ, ਇਹਦੇ ਨਾਲ ਬੜਾ ਕੀ ਜ਼ੁਲਮ ਹੋ ਸਕਦਾ। ਇਸ ਕਰੀਏ ਜਿਹੜੀ ਉਸ ਜ਼ਮਾਨੇ ਦੀ ਬਨਾਵਟ ਸੀ, ਰਿਕੁਆਇਰਮੈਂਟ ਸੀ, ਜਿਹੜੀ ਨੀਡ ਸੀ, ਉਹਨਾਂ ਜਿਹੜੀ ਉਹਨਾਂ ਕਸ਼ਮੀਰੀਆਂ ਆਪਣੇ ਮੁਤਾਬਕ ਪੂਰੀ ਕੀਤੀ, ਜੰਮੂ ਕਸ਼ਮੀਰ ਦੇ ਬਰਾਬਰ ਨਹੀਂ ਪੂਰੀ ਕੀਤੀ। ਜੰਮੂ ਦਾ ਏਰੀਆ ਮੈਕਸੀਮਮ 24 ਸੀਟਸ ਦਾ ਏਰੀਆ ਪਰਲੇ ਪਾਸੇ ਕੱਢੀ ਉੜਿਆ, ਉੱਥੇ ਪੀਸ, ਉੱਥੇ ਲਾਈਨ ਆਫ ਕੰਟਰੋਲ ਕਰਾਈ ਤਾ ਬੰਨੀ ਉੜਿਆ ਉਸੀ, ਔਰ 24 ਸੀਟਾਂ ਉਹਦੀਆਂ ਇਕੱਠੀਆਂ ਕਰੀਆਂ, ਅਸੈਂਬਲੀ ਸੁੱਕਣੇ ਪਾਏ ਉੜੀਆਂ, 6 ਮਹੀਨੇ ਇੱਧਰ ਸੁੱਕਣੇ ਪਏ ਨੇ, ਹੁਣ 6 ਮਹੀਨੇ ਕਸ਼ਮੀਰ ਦੇ ਅਸੈਂਬਲੀ ਸੁੱਕਣੇ ਪਈਆਂ, ਇਹ ਰੱਖਿਆ ਨਾ ਉਸ ਕਿੰਨਾ 70 ਸਾਲ ਹੋਏ ਸੁੱਕਣੇ ਪਾਏ ਦੇ, ਨਾ ਇਹਨੇ ਹੀ ਮਿਲਿਆ ਉਹ ਇਲਾਕਾ, ਨਾ ਕੋਈ ਗੱਲ ਹੈ, ਡਰਾਮੇਬਾਜ਼ੀ ਮੁਫਤ ਸੀ। ਅਗਰ ਲੈਣੀ ਹੁੰਦੀ ਤਾਂ ਫੌਜ ਤਾਂ ਵੈਸੇ ਅੱਗੇ ਜਾ ਰਹੀ, ਉਹ ਕੀ ਨਹੀਂ ਉਹਦੇ ਲੈਣ ਦਿੱਤੀ, ਕੀ ਫੌਜ ਕੀ ਰੋਕਿਆ, ਬੇਸਿਕਲੀ ਨੀਅਤ ਸੀ ਬੇਮਾਨੀ ਸੀ ਮਨ 'ਚ ਕਿ ਅਸ ਲੋਕ ਕਸ਼ਮੀਰੀ ਲੋਕ, ਔਰ ਮੈਂ ਸ਼ੇਖ ਅਬਦੁੱਲਾ ਔਰ ਮੇਰਾ ਖਾਨਦਾਨ, ਔਰ ਜਿਹੜੇ ਵੀ ਕੋਈ ਆ ਕਸ਼ਮੀਰੀ, ਉਹ ਤਾਂ ਜ਼ਿੰਦਗੀ ਹਕੂਮਤ ਕਿਵੇਂ ਕਰ ਸਕਿਆ, ਉਹ ਪਲੈਨਿੰਗ ਹੀ ਉਹਨੇ ਕੀਤੀ ਹੈ। ਔਰ ਜੰਮੂ ਦੇ ਡੋਗਰੇ ਗੀ, ਔਰ ਜੰਮੂ ਦੇ ਇੱਥੋਂ ਦੇ ਹਿੰਦੂ ਮੁਸਲਿਮ ਸਿੱਖ ਇਸਾਈ ਗੀ, ਜਿੰਨਾ ਜਲੀਲ ਕੀਤਾ ਜਾਏਗਾ ਕੀਤਾ ਜਾਏ, ਈਵਨ ਕਿ ਲੱਦਾਖ ਦੇ ਅੰਦਰ ਕਰਗਿਲ 'ਚ ਵੀ ਉਹਨਾਂ ਪਾਇਜ਼ਨ ਸੁੱਟਿਆ, ਕਰਗਿਲ ਕੀ ਵੀ ਤੁਸੀਂ ਦੇਖੋ, ਇਹਨਾਂ ਬੜਾ ਪਾਇਜ਼ਨ ਸੁੱਟਦਾ ਉੱਥੇ, ਤੋਬਾ ਇਹਨਾਂ ਉਹਨੇ ਕੀ ਵੀ ਉਸ ਖਿੱਤੇ ਕੀ ਵੀ ਤੋੜਨੇ ਦੀ ਕੋਸ਼ਿਸ਼ ਕੀਤੀ ਸਾੜੇ ਦੇ ਪਹਿਲੇ, ਇਹਨਾਂ ਉੱਧਰ ਇਲਾਕਾ ਕੱਢਿਆ, ਔਰ ਇਲਾਕਾ ਕੱਢਿਆ ਅਤੇ 24 ਸੀਟਾਂ ਉਹਦੀਆਂ ਬਲਾਕ ਕੀਤੀਆਂ। ਉਹਦੇ ਜਿਹੜੇ ਬੰਦੇ ਆਏ ਇੱਧਰ ਜੰਮੂ 'ਚ, ਉਹ ਕਿੰਨੇ ਲੋਕ ਆਏ, ਉਹਦਾ ਮਾਪਦੰਡ ਹੋਇਆ ਉਹ 6 ਸੀਟਾਂ ਦੇ ਲੋਕ ਆਏ ਦੇ, ਕਮ ਸੇ ਕਮ ਉਹਦੀਆਂ 6 ਸੀਟਾਂ ਤਾਂ ਉਹਨੇ ਦੇਣੀ ਚਾਹੀਦੀਆਂ, ਜੰਮੂ ਦੀ 37 ਕੀ ਫਸਾਇਆ ਉਹਨੇ, 6 ਦਿੰਦੇ ਉਹਨੇ, 18 ਰਹੀ ਜਾਂਦੀਆਂ ਜਿਲ੍ਹੇ, ਇਹ ਉੱਧਰ ਜਾਂਦੇ ਇਲਾਕਾ ਜੀਤਦੇ ਇਹ ਲੋਕ, ਅਤੇ ਇਹ ਵੀ 6 ਲਈ ਜਾਂਦੇ, ਅਸੀਂ ਇਤਰਾਜ ਹੈ, ਲੇਕਿਨ ਕਮ ਸੇ ਕਮ ਜਿਹੜੇ ਆਏ ਦਿਨ ਉਹਦੀ ਪੋਲੀਟੀਕਲ ਰਿਪ੍ਰਜੈਂਟੇਸ਼ਨ ਕਿਉਂ ਨਹੀਂ ਹੋਏ, ਦਿਸ ਇਜ਼ ਵੈਰੀ ਕਲੀਅਰ। ਈਵਨ ਕਿ ਕਸ਼ਮੀਰੀ ਪੰਡਿਤ ਆਈਏ, ਸੁਣੋ ਮੈਂ ਤੁਸੀਂ ਸੁਣਾਉਣਾ, ਕਸ਼ਮੀਰੀ ਪੰਡਿਤ ਆਏ ਮਾਈਗ੍ਰੇਸ਼ਨ 'ਚ, ਉਹ ਵੀ ਜੰਮੂ ਸੈਟਲ ਹੋਏ ਨੇ, ਉਹਨੇ ਵੀ ਸਾਰੇ ਅਧਿਕਾਰ ਹਨ ਹੈ, ਲੇਕਿਨ ਉਹਨੇ ਪੋਲੀਟੀਕਲ ਅਧਿਕਾਰ ਨਹੀਂ ਹੈ। ਜਿਹੜੀਆਂ ਉਹਦੀਆਂ ਆਪਣੀ 2 ਸੀਟਸ ਸੀਆਂ ਕਸ਼ਮੀਰ 'ਚ, ਔਰ 2 ਸੀਟਾਂ ਵੇਕੰਟ ਬੰਦ, ਉਹ 2 ਹੀ ਸੀਟਾਂ ਮੁਸਲਿਮ ਕਸ਼ਮੀਰੀ ਚੂਜ਼ ਕਰਾ ਦਾ, ਅਸ ਗਲਾਂ ਨੇ ਡੋਗਰਾ ਸਵਾਭਿਮਾਨ, ਕਸ਼ਮੀਰੀ ਪੰਡਿਤ ਦੇਗੀ ਵੀ ਉਹ ਸੀਟਾਂ 2,
ਇਹਨੀ ਦਿੱਤੀ ਜਾਣ। ਪਿਆਰੇ ਲਾਲ ਹੁੰਦੇ ਦੋਵੇਂ ਦੇ ਕਿਆ ਮਨਿਸਟਰੀ ਕਰਦੇ ਵਿਚਾਰੇ ਲੋਕ, ਔਰ ਕਿੰਨੀ ਅੱਛੀ ਰਿਪ੍ਰਜੈਂਟੇਸ਼ਨ ਸੀ, ਕਿਆ ਰਿਚ ਕਲਚਰ ਹਾਂ ਕਸ਼ਮੀਰ ਦਾ, ਜਿਸ ਨਾ ਡੈਮੇਜ ਕਰੀਏ, ਬਰਬਾਦ ਕਰੀਏ, ਖਤਮ ਕਰੀਤਾ। ਅਸੀਂ ਵੀ ਜਾਂਦੇ ਹਾਂ, ਉਸ ਦੋ ਸੀਟਾਂ ਉਹ ਵੀ ਕਿਹੜੀਆਂ ਜੰਮੂ ਕੀ ਦਿੱਤੀਆਂ ਜਾਣ, 6 ਜਿਹੜੀਆਂ ਉਹ ਵੀ ਇੱਥੋਂ ਦਿੱਤੀਆਂ ਜਾਣ। ਈਵਨ ਕਿ ਜਿਹੜੇ ਡਰਦੇ ਮਾਰੇ ਕਸ਼ਮੀਰੀ ਮੁਸਲਿਮ, ਉਹਦੇ ਕਈ ਮਿਨਿਸਟਰ ਨੇ, ਐਕਸ ਮਿਨਿਸਟਰ ਨੇ, ਐਕਸ ਐਮ ਐਲ ਏ ਨੇ, ਕੋਈ ਬਿਊਰੋਕਰੇਟਸ ਨੇ, ਕੋਈ ਰਿਟਾਇਰ ਬਿਊਰੋਕਰੇਟਸ ਨੇ, ਕੋਈ ਵਪਾਰੀ ਨੇ, ਲਾਲੇ ਨੇ, ਕੋਈ ਛੋਟੇ ਮੋਟੇ ਕੰਮ ਕਾਜ ਵਾਲੇ ਲੋਕ ਨੇ, ਜਿਹੜੇ ਇੱਥੇ ਆਈਏ ਬਟੇਡੀ ਔਰ ਸੁੰਜਮਾ ਬੱਸੇ ਨੇ, ਉਹਦੀ ਵੀ ਕੈਲਕੂਲੇਸ਼ਨ ਕੀਤੀ ਜਾ। ਕਿਉਂ ਹੋਣਗੇ ਗਾਂਧੀ ਨਗਰ ਸੀਟ 'ਚ ਫਸਾਇਆ ਦਾ, ਕਿਉਂ ਗਾਂਧੀ ਨਗਰ ਦੀ ਸੀਟ 'ਚ ਰਹਿਣਗੇ, ਜਾਂ ਕਸ਼ਮੀਰ ਦੀ ਉੱਧਰ ਜਾਈਏ ਸੀਟ ਦਾ, ਉੱਧਰ ਵਾਲੀ ਸੀਟ ਜਿਹੜੀ ਇੰਦੀ ਬਣਦੀ ਆ ਉਹ ਵੀ ਕਿਹੜੀ ਨਹੀਂ ਦਿੱਤੀ ਆ, ਤਾਂ ਕਿ ਜੰਮੂ ਦੀਆਂ ਨਹੀਂ, ਜੰਮੂ 'ਚ ਰਹਿਣ ਵਾਲੇ ਜਿਹੜੇ ਲੋਕ ਵਿਚਾਰੇ ਬਾਹਰੋਂ ਆਏ ਨੇ, ਉਹਨੇ ਸਾਰੇ ਲੋਕਾਂ ਪੋਲੀਟੀਕਲੀ ਇੱਕ ਦਾਖਲ ਮਿਲ ਸਕਿਆ ਸਿਆਸੀ ਤੌਰ ਪਰ, ਔਰ ਜੰਮੂ ਵੀ ਇੱਕ ਸਟਰਾਂਗ, ਜਿਹੜੇ ਲੋਕ ਇੱਥੇ ਆਏ ਹੁੰਦੇ ਨੇ, ਜੰਮੂ ਵੀ ਤਕੜਾ ਹੋਇਆ, ਮਤਲਬ ਕਿ 46 ਸੀਟ ਜਿਹੜੀਆਂ ਨਾ ਉਹ ਜੰਮੂ ਦੀਆਂ ਹੋ ਜਾਂਦੀਆਂ ਆਟੋਮੈਟਿਕ, ਅਤੇ 43 ਕਸ਼ਮੀਰ ਦੀਆਂ ਰਹੀ ਜਾਂਦੀਆਂ, ਇੱਕ ਗੱਲ। ਔਰ ਦੂਆ ਮੈਂ ਕਹਿਣਾ ਚਾਹੁੰਦਾ, ਜਿਹੜੇ ਸਾਡੇ ਇਲਾਕੇ ਉੱਧਰ ਚੱਲੀਏ ਔਰ ਜਿਹੜੇ ਲੋਕ ਇੱਧਰ ਆਈਏ, ਉਹਦੇ ਹੱਕ ਹਕੂਕ ਬੈਨੀਫਿਟ ਉਹਦੇ ਸਾਰੇ ਉਹਨੇ ਹੀ ਮਿਲਣੇ ਜ਼ਰੂਰੀ ਨੇ। ਔਰ ਉਸਦੇ ਬਾਅਦ ਜਿਹੜੀ ਅਸੀਂ ਕੇਸ ਰਸਾਨਾ ਕੇਸ ਪਰ ਲੜਾਂਗੇ, ਤੂੰ ਸਾਰੇ ਪਤਾ ਕਿੰਨੇ ਬਸ਼ਰਮ ਨੇ, ਹੈਂ, ਜਿਹਨਾਂ ਲੋਕਾਂ ਸੀਵੇ ਇਨਕੁਆਇਰੀ ਕਰਾਉਣ ਵਾਸਤੇ ਇਨਕਾਰ ਕੀਤਾ, ਔਰ ਜਿਹਨਾਂ ਮੰਗੀ ਔਰ ਪ੍ਰੋ ਰੇਪਿਸਟ ਔਰ ਪ੍ਰੋ ਕ੍ਰਿਮੀਨਲ ਹੋਈਏ, ਔਰ ਜਿਹਨਾਂ ਨਹੀਂ ਹੋਣ ਦਿੱਤੀ ਇਨਕੁਆਇਰੀ, ਉਹ ਕਿਆ ਬਾਤ ਹੈ, ਉਲਟਾ ਕੰਮ, ਉਲਟਾ ਚੋਰ ਕੋਤਵਾਲ ਕੋ ਡਾਂਡੇ। ਬੇਸਿਕਲੀ ਚੋਰ ਤਾਂ ਇਹ ਕਿ ਜਿਹਨਾਂ ਲੋਕਾਂ ਸੀਵੇ ਇਨਕੁਆਇਰੀ ਨਹੀਂ ਹੋਣ ਦਿੱਤੀ, ਔਰ ਸੀਵੇ ਇਨਕੁਆਇਰੀ ਹੁੰਦੀ ਇਹਦੀ ਸਾਰੇ ਦੀ ਸ਼ਕਲੋ ਸੂਰਤ ਸਾਰੀ ਕਰਤੂਤਾਂ ਸਾਹਮਣੇ ਆਉਂਦੀਆਂ, ਔਰ ਉਹਦੇ ਵਾਸਤੇ ਅਸੀਂ ਪ੍ਰਯਾਸ ਕਰ ਰਹੇ ਨੇ, ਲੜਾਉਣੇ ਆ। ਇਹਨਾਂ ਸੀਵੇ ਇਨਕੁਆਇਰੀ ਕੀ ਹੁਣ ਆਖਦੇ ਆਖਦੇ ਇੱਥੇ ਪੁੱਜੀ ਕਿ ਮਾਰੇ ਕਸ਼ਮੀਰ ਮੇ ਤੋ ਤਿਰੰਗਾ ਝੰਡਾ ਉਠਾਉਣੇ ਵਾਲਾ ਕੋਈ ਨਹੀਂ ਮਿਲੇਗਾ, ਕੀ ਗੱਲ, ਅੱਗੇ ਚੁੱਕੇ ਦਾ ਤੁਸੀਂ ਕਿਹੜੇ ਨੇ ਚੁੱਕੇ ਦਾ, ਅੱਗੇ ਤਾਂ ਤੁਸੀਂ ਹੋਰ ਹੀ ਚੁੱਕੇ ਚੰਦਦਾਰ ਵਾਲੀ ਫਿਰਦੇ ਹੋ ਸਾਰਾ ਦਿਨ, ਉਵੇਂ ਤਾਂ ਚਾੜੇ ਦਾ ਤੁਸੀਂ ਕਿੱਥੇ ਚੁੱਕੇ ਦਾ ਹੁੰਦਾ ਤੁਸੀਂ ਲੋਕਾਂ ਝੰਡਾ ਚੁੱਕੇ ਦਾ, ਜੰਮੂ ਦੇ ਹਿੰਦੂ ਨੇ, ਜੰਮੂ ਦੇ ਮੁਸਲਿਮ, ਜੰਮੂ ਦੇ ਸਿੱਖ, ਜੰਮੂ ਦੇ ਈਸਾਈ ਨੇ, ਇਹਨਾਂ ਚੁੱਕੇ ਦਾ, ਇਹਨਾਂ ਬਣਾਇਆ ਦਾ ਭਾਈਚਾਰਾ। ਅੱਜ ਜੰਮੂ ਕਸ਼ਮੀਰ ਸਟੇਟ ਥੋੜ੍ਹੀ ਬਹੁਤ ਸਰਵਾਈਵ ਕਰਾਂਦੀ ਤਾਂ ਡਿਊ ਟੂ ਜੰਮੂ, ਕਸ਼ਮੀਰ ਵੇਅਰ ਇਜ਼ ਅ ਸਟੇਟ, ਨਾ ਉੱਥੇ ਕੋਈ ਸਵੇਰੇ ਸਾਰੇ ਕੋਲ ਸਵੇਲਾ ਜਹਾਜ਼ 5 ਵਜੇ ਚੱਲਦਾ ਕਸ਼ਮੀਰ ਵਾਸਤੇ, ਜੰਮੂ ਵਾਸਤੇ ਨਹੀਂ ਚੱਲਦਾ, ਕਮਾਲ ਹੈ ਯਾਰ। ਪੇ ਇੰਟਰਨੈਸ਼ਨਲ ਏਅਰਪੋਰਟ ਹੈ, ਉਹ ਕਿਹੜੀ ਸਵੇਰੇ 5 ਵਜੇ ਚਲਾਉਂਦੇ, ਕਿਉਂ ਨਹੀਂ ਜਾਂਦਾ ਉੱਥੇ ਅਮੈਰੀਕਾ ਜਹਾਜ਼ ਉਤਰਦਾ, ਕਿਉਂ ਨਹੀਂ ਉਤਰਦਾ ਉੱਥੇ ਆਸਟ੍ਰੇਲੀਆ ਦਾ, ਕਿਉਂ ਨਹੀਂ ਜਰਮਨ ਦਾ, ਬਣਾਇਆ ਕੀ ਹੈ ਤੁਸੀਂ ਲੋਕਾਂ ਇਹ ਇੰਟਰਨੈਸ਼ਨਲ ਏਅਰਪੋਰਟ, ਇਸਤੇਮਾਲ ਕੋਈ ਦੱਸਿਆ ਹੋਇਆ, ਈਵਨ ਕਿ ਸਾਊਦੀ ਅਰਬੀਆ 'ਤੇ ਜੋੜੋ ਜਿਹੜਾ ਤੁਹਾਡਾ ਸੱਕਾ ਹੈ, ਜੇ ਤੁਸੀਂ ਬੜੀਆਂ ਗੱਲਾਂ ਕਰਦੇ ਉੱਥੇ ਜਾਂਦੇ ਜਾਂਦੇ ਹੋ, ਉਹ ਉੱਥੇ ਨੌਕਰੀਆਂ ਵੀ ਕਰ ਜਾਂਦੇ ਹੋ, ਉਸ ਵੀ ਨਹੀਂ ਜੋੜਿਆ ਅਤੇ ਬਣਾਇਆ ਕਿਹਦੇ ਵਾਸਤੇ ਆ ਅਸੀਂ, ਇਸ ਕਰੀਏ ਬਹੁਤ ਫਰਾਡ ਕੀਤਾ। ਦੋ ਜਗ੍ਹਾ ਨੇ ਇਹਦੇ ਕੋਲ ਜਿਹੜੀਆਂ ਦੱਸਦੇ ਲੋਕਾਂ ਹੀ, ਇੱਕ ਗੁਲਮਰਗ ਅਤੇ ਇੱਕ ਪਹਿਲਗਾਮ, 500 ਇਹਦੇ ਕੋਲ ਸਾਰੇ ਫਾਰੈਸਟ, ਸਾਡੇ ਕੋਲ 1500 ਫਾਰੈਸਟ, ਇਹਦੇ ਕੋਲ ਦੋ ਜਗ੍ਹਾ ਦਿਖਣ ਵਾਲੀਆਂ, ਸਾਡੇ ਕੋਲ 200 ਗੁਲਮਰਗ ਹੈ ਜਿਹੜਾ ਇਹਨਾਂ ਲੋਕ ਇਹਨਾਂ ਉਹਦੀ ਐਕਸਪਲੋਰ ਨਹੀਂ ਹੋਣ ਦਿੱਤਾ, ਐਕਸਪਲੋਇਡ ਨਹੀਂ ਹੋਣ ਦਿੱਤਾ, ਨਜ਼ਰ 'ਚ ਨਹੀਂ ਆਉਣ ਦਿੱਤਾ, ਸਾਰਾ ਪੈਸਾ ਉੱਥੇ ਲਾਈ ਉੜਿਆ। ਕਸੂਰ ਬਾਅਦ ਤੁਸੀਂ ਚੜਾਉਂਦੇ ਹੋਏ ਸਾਰੇ ਕੋਲੋਂ ਵੱਡਾ ਕਸੂਰ, ਅਤੇ ਜਿਸਲੇ ਇਸਦਾ ਨਕਸ਼ਾ ਬਣਾਇਆ ਜੋਗ੍ਰਾਫੀਕਲ, ਉਹ ਬੜਾ ਗਲਤ ਬਣਾਇਆ, ਉਸਦੀ ਗਲਤੀਆਂ ਕਰਨੇ ਅੱਗੇ, ਕਿਉਂਕਿ ਅਸੈਂਬਲੀ ਦੇ ਅੰਦਰ ਇਹਦੀ ਮਜ਼ਾਰਟੀ ਬਣਦੀ ਹੈ, ਇਹ ਕਿਸੇ ਕੋਈ ਗੱਲ ਨਹੀਂ ਹੋ ਸਕਦੀ। ਔਰ ਦੂਆ ਨੰਬਰ, ਜੰਮੂ ਦੇ ਲੋਕਾਂ ਚੁੱਪ ਕਰੀ ਲੰਮਾ ਪਈ ਮਾਰ ਖਾਈ ਆ ਖਾਧੀ ਹੈ, ਹੁਣ ਅਸੀਂ ਕਲਾਨੇ ਹੈ ਕਿ ਜਿਹੜੀ ਮੈਂ ਨਹੀਂ ਫਾਰਮੂਲਾ ਦਿੱਤਾ, ਦਿਸ ਇਜ਼ ਮਾਈ ਫਾਰਮੂਲਾ, ਔਰ ਫਾਰਮੂਲਾ ਤੱਥੇ ਭਰਿਆ, 6 ਸੀਟਸ ਬਣਦੀਆਂ, ਦੱਸੋ ਕਸ਼ਮੀਰ ਕੀ ਕੀ ਪ੍ਰੋਬਲਮ ਇਹਦੇ 'ਚ, 2 ਕਸ਼ਮੀਰੀ ਪੰਡਤ ਨਹੀਂ ਬਣਦੀਆਂ, ਕੀ ਪ੍ਰੋਬਲਮ ਹੈ, ਰਾਈਟ। ਔਰ ਉਹਦੇ ਬਾਅਦ ਡੇਲੀਮੀਟੇਸ਼ਨ ਹੀ ਨਹੀਂ ਕਰਾ ਦੇ, ਕਿਉਂ ਨਹੀਂ ਕਰਾ ਦੇ, ਕਰਨਗੇ ਸਾਰੀ ਗੱਲਾਂ ਵਿਚਾਰਨੀਆਂ ਨੇ। ਔਰ ਡੇਲੀਮੀਟੇਸ਼ਨ ਔਰ ਜਿੰਨੇ ਵੀ ਮਸਲੇ ਜਿਹੜੇ ਅਸੈਂਬਲੀ ਦੇ ਮਸਲੇ ਨੇ, ਅਸੈਂਬਲੀ ਜਿਹਦੀਆਂ ਸਾਰੀਆਂ ਸੀਟਾਂ ਨੇ ਆਪਣੀਆਂ ਪਹਿਲੇ ਕਿ 46 ਰੱਖ ਲਈਆਂ ਆਪੋ ਹੀ, ਅੰਨਾ ਮੰਨੇ ਰਿਉੜੀਆਂ ਮੁੜ ਕਰਿਆ ਨਹੀਂ। ਦਰਸ਼ਕੋ, ਤੁਸੀਂ ਦੇਖਿਆ ਹੋ 7+ ਚੈਨਲ 'ਤੇ, ਅੱਜ ਅਸੀਂ ਆਪਣੇ ਇਸ ਪ੍ਰੋਗਰਾਮ 'ਚ ਸਾਦਾ ਦਿੱਤੇ ਦਾ ਹੈ ਡੋਗਰਾ ਸਵਾਭਿਮਾਨ ਸੰਗਠਨ ਦੇ ਸੰਸਥਾਪਕ ਔਰ ਪੂਰਵ ਮੰਤਰੀ ਚੌਧਰੀ ਲਾਲ ਸਿੰਘ ਜੀ। ਲਾਲ ਸਿੰਘ ਜੀ, ਤੁਸੀਂ ਇਹ ਦੱਸੋ ਸਾਨੂੰ ਕਿ ਤੁਸੀਂ ਮਹਾਰਾਜਾ ਹਰੀ ਸਿੰਘ ਜੀ ਦੀ ਛੁੱਟੀ ਦੀ ਡਿਮਾਂਡ ਕਰਾ ਦਿਓ,
ਤੇ ਤੁਹਾਡੀ ਰੈਲੀ ਵੀ ਹੈ 23 ਤਰੀਕ ਤੂੰ ਕੀ ਆਖਣਾ ਚਾਹਗੇ ਤੁਸੀਂ ਇਹਦੇ ਵਿਸ਼ੇ ਉੱਪਰ ਆਸ ਖਿਲਾਨੇ ਆ ਕਿ ਸਾਰੇ ਜਿੰਨੇ ਵੀ ਸਾਡੇ ਟੋਗਰਾ ਸਾਡੀਆਂ ਫੈਮਿਲੀਜ਼ ਜਿੰਨੇ ਵੀ ਸਾਡੇ ਪਰਿਵਾਰ ਨ ਸਾਰੇ ਪਰਿਵਾਰ ਬਗੈਰ ਕਿਸੇ ਜਾਤ ਬਰਾਦਰੀ ਦੇ ਇਕੱਠੇ ਹੋਈਏ ਸਾਰੇ ਸੰਗਠਿਤ ਹੋਈਏ ਇੱਕੋ ਔਰ ਇਕੱਠੇ ਹੋਣੇ ਬਾਅਦ ਮਿਹਰਬਾਨੀ ਕਰੀਏ ਤੇ ਇਹਦਾ ਬੜਾ ਅੱਛਾ ਇੱਕ ਤਾਂ ਸੰਗਠਿਤ ਸੰਗਠਨ ਆਪਣਾ ਸ਼ਾਮਿਲ ਦੱਸੋ ਔਰ ਦੂਆ ਨੰਬਰ ਜਿਹੜਾ ਇਹਦਾ ਪ੍ਰੋਗਰਾਮ ਹੈ ਛੁੱਟੀ ਦੀ ਉਹਦੇ ਆਪਣੇ ਮਨ 'ਚ ਉਹਦੀ ਜਿਹੜੀ ਡਿਮਾਂਡ ਹੈ ਔਰ ਖਾਸ ਕਰੀਏ ਮੰਗ ਹੈ ਉਹਦਾ ਵੀ ਪ੍ਰੋਟੈਸਟ ਜਿਹੜਾ ਹੈ ਇਹ ਜਿਹੜਾ ਲਖਨਪੁਰ ਕੋਲ ਚੱਲਣਾ ਇੱਕ ਦਿਸ ਦਾ ਪ੍ਰੋਟੈਸਟ ਦਿਸ ਦਾ ਪ੍ਰੋਟੈਸਟ ਔਰ ਸੈਕਿੰਡ ਉਹਦਾ ਜਨਮ ਦਿਵਸ ਵੀ ਮਨਾ ਰਹੇ ਦੋਵੇਂ ਗੱਲਾਂ ਕਰਨੀਆਂ ਕਿਉਂਕਿ ਪ੍ਰੋਟੈਸਟ ਉਹਨੇ ਲੋਕਾਂ ਵਾਸਤੇ ਜਿਹਨਾਂ ਲੋਕਾਂ ਮਾਰਿਆ ਹਰੀ ਸਿੰਘ ਸਾਹਿਬ ਦਾ ਅਜੇ ਤੱਕ ਛੁੱਟੀ ਜਿਹੜੀ ਮੰਗ ਨਹੀਂ ਰੱਖੀ ਸਕੇ ਛੁੱਟੀ ਬਣਾ ਹੀ ਨਹੀਂ ਸਕੇ ਸ਼ੇਖ ਉਦੋਲੇ ਦੀ ਮਰਨੇ ਦੀ ਵੀ ਔਰ ਜੰਮਣੇ ਦੀ ਵੀ ਦੋਵੇਂ ਛੁੱਟੀਆਂ ਹਨ ਔਰ ਵੀ ਕਈ ਲਾਂਗੜ ਦੁੰਬੇ ਬਥੇਰੇ ਲੋਕ ਨੇ ਜਿਹਨੇ ਦੀਆਂ ਕਈ ਛੁੱਟੀਆਂ ਹਨ ਲੇਕਿਨ ਜਿਹੜੇ ਉਹ ਲੋਕ ਜਿਹਨਾਂ ਇਸ ਸਟੇਟ ਦਾ ਔਰ ਸਟੇਟ ਦੀ ਅੱਜ ਵੀ ਕੋਈ ਵੀ ਕੋਈ ਐਸੀ ਪ੍ਰੋਪਰਟੀ ਜਿਹੜੀ ਹੈ ਜਿਹੜੀਆਂ ਦੇਖੋ ਚਾਹੇ ਪਾਣੀ ਦਾ ਦੇਖੀ ਲਓ ਅਖਨੂਰ ਦੀ ਨਹਿਰ ਦੇਖੀ ਲਓ ਚਾਹੇ ਕਿਤੇ ਤੁਸੀਂ ਸੈਕਟਰੇਟ ਦੇਖੀ ਲਓ SMH ਦੇਖੀ ਲਓ SMGS ਦੇਖੀ ਲਓ ਛੋਟੀ ਛੋਟੀ ਜਿਹੜੀਆਂ ਵੀ ਗੱਲਾਂ ਅੱਜ ਵੀ ਉਹਨੇ ਦੇਖੋ ਅਤੇ ਮੇਰੇ ਖਿਆਲ ਹੈ ਅੱਜ ਵੀ ਲੱਗਦਾ ਕਿ ਕਿਸੇ ਨੇ ਕੁਛ ਕੀਤੇ ਦਾ ਇਹ ਨਾ ਹੁਣ ਪਾਣੀ ਲੇਕ ਲਗੇ ਬਣਾਉਣ ਦੇ ਉਹ ਰੱਸੇ ਕਹਿੰਦੇ ਬੰਨੇ ਦੇ ਨੇ ਉਹ ਜਿਹੜੇ ਪਿਲਰ ਰੂੜਾ ਦੇ ਇਹ ਅੱਜ ਕੱਲ੍ਹ ਦੀ ਡਿਵੈਲਪਮੈਂਟ ਹੈ ਦਿਸ ਦਾ ਪ੍ਰੋਸੈਸ ਔਰ ਉਹਦੇ ਕਰਨੇ ਹੀ ਤੁਸੀਂ ਦੇਖਿਓ ਇੱਕ ਪਾਣੀ ਨਿਕਲਦਾ ਹੈ ਇੱਕ ਜਿੱਥੋਂ ਰੁੜੀ ਹੈ ਨਾ ਦੋ ਵਾਰੀ ਪਾਰ ਟੁੱਟ ਰਹੀ ਆ ਪੁੱਲ ਰਹੀ ਹੈ ਅਤੇ ਪਾਣੀ ਨਿਕਲੀ ਮਿੱਟੀ ਉੱਡੀ ਹੈ ਤਾਂ ਇੱਕ ਉਹਦੇ ਵਿੱਚ ਇੱਕ ਜਗ੍ਹਾ ਹੋਰ ਬਚੀ ਜਿਹਦੇ 'ਚ ਉਹਨੇ ਇੱਕ ਨਹਿਰ ਦਾ ਆਕੂਡੈਕਟ ਬਣਾਇਆ ਤਾ ਪੁਰਾਣੇ ਜ਼ਮਾਨੇ ਉਹ ਨਹੀਂ ਰੁੜਿਆ ਤਾਂ ਸਵਾਲ ਹੈ ਕਿ ਐਸੇ ਮਹਾਰਾਜਾ ਜਿਹਨਾਂ ਲੋਕਾਂ ਸਾਰੇ ਦੇਸ਼ ਕੀ ਪੂਰੀ ਸਟੇਟ ਕੀ ਔਰ ਸਟੇਟ ਦੇ ਹਰ ਮਜ਼ਹਬ ਕੀ ਹਰ ਧਰਮ ਕੀ ਬੜੇ ਪਿਆਰ ਕਰਿਆ ਸੰਭਾਲਿਆ ਔਰ ਕੀਤਾ ਸਾਰਿਆਂ ਕੋਲੋਂ ਤੁਸੀਂ ਦੇਖੋ ਕਿੱਡੀ ਵੱਡੀ ਗੱਲ ਹੈ ਕਿਹੜੇ ਜ਼ਮਾਨੇ 'ਚ ਕੰਜਕਾਂ ਸ਼ੁਰੂ ਕਾਸਟਿੰਗ ਦੀ ਬੱਚੀਆਂ ਕੀ ਪੈਰ ਤੋਂ ਆਈ ਹੈ ਮਹਾਰਾਣੀ ਕੋਲਾ ਕੰਜਕਾਂ ਪੂਜੀਆਂ ਦੇਵੀਆਂ ਪੂਜੀਆਂ ਇਸ ਕਰੀ ਅਸੀਂ ਵਾਰ ਵਾਰ ਗਲਾਨੇ ਕਿ ਸਾਡੇ ਲੋਕਾਂ ਦੇ ਅੰਦਰ ਜਿਹੜੀ ਬੱਚੀ ਹੈ ਉਸੇ ਕਿਸੇ ਜਾਤ ਬਰਾਦਰੀ ਕਰਨੇ ਮਿਲਦੇ ਜਿਹੜਾ ਇਹਨਾਂ ਪਿੱਛੇ ਆਖਿਆ ਕਿ ਮੁਸਲਿਮ ਕੀ ਲੜਕੀ ਬੱਕਰਵਾਲ ਕੀ ਲੜਕੀ ਜੋ ਇਹਨਾਂ ਨੇ ਐਕਸਪੈਂਡ ਕੀਆ ਔਰ ਜੰਮੂ ਦੇ ਲੋਕਾਂ ਸਾਰੇ ਆਖਿਆ ਇਹ ਜਿਹੜੀ ਲੜਕੀ ਹੈ ਜੰਮੂ ਦੀ ਬੇਟੀ ਹੈ ਸਾਡੀ ਬੇਟੀ ਹੈ ਇਵੇਂ ਕਿ ਤੁਸੀਂ ਮੈਂ ਗਲਾ ਦਾ ਕਿ ਸ਼ੁਰੂ ਕਾਸਟ ਲੋਕਾਂ ਕੀ ਮੰਦਰੇ ਪਰ ਚੜਾਇਆ ਖੂਹੇ ਪਰ ਚੜਾਇਆ ਔਰ ਬੜੀ ਇੱਜ਼ਤ ਔਰ ਆਦਰ ਦਿੱਤਾ ਵਜ਼ੀਫਾ ਸ਼ੁਰੂ ਕੀਤਾ ਕਾਫੀ ਗੱਲਾਂ ਜਿਹੜੀ ਕੀਤੀਆਂ ਔਰ ਬਾਕੀ ਕਾਫੀ ਐਜੂਕੇਸ਼ਨ 'ਚ ਬੜਾ ਕੋਸ਼ਿਸ਼ ਕੀਤੀ ਕਿ ਲੋਕ ਸਾਡੇ ਐਜੂਕੇਸ਼ਨ 'ਚ ਪਾਰਟੀਸਪੇਟ ਕਿਹੜੇ ਜ਼ਮਾਨੇ ਦਾ ਸਾਇੰਸ ਕਾਲਜ ਬਣਦਾ ਕਿਹੜੇ ਜ਼ਮਾਨੇ ਪ੍ਰਿੰਸ ਆਫ ਬੇਲ ਕਿਹੜੇ ਜ਼ਮਾਨੇ ਦਾ ਬਣਦਾ ਔਰ ਕਿਹੜੇ ਜ਼ਮਾਨੇ ਦੇ ਸਾਡੇ ਛੋਟੇ ਛੋਟੀਆਂ ਸਕੂਲ ਨ ਪਾਠਸ਼ਾਲਾ ਨ ਕਿਹੜੇ ਜ਼ਮਾਨੇ ਦੀ ਬਣਦੀਆਂ ਔਰ ਅੱਜ ਵੀ ਉਹਦਾ ਰੁਤਬਾ ਸਟੇਟਸ ਹੈ ਤੋ ਐਸੇ ਮਹਾਰਾਜਾ ਦਾ ਦਿਨ ਹੀ ਮਨਾਇਆ ਜਾ ਔਰ ਜਿਸਲੇ 35A ਔਰ ਉਹਦੇ ਕਰਨੇ ਜਿਸਲੇ ਬਾਰੀ ਆਉਂਦੀ ਹੈ 370 ਦੀ ਅਤੇ ਤੁਸੀਂ ਦੇਖਿਆ ਨਾਲ ਲੈਂਦੇ ਮਹਾਰਾਜ ਸਾਹਿਬ ਨੇ ਕੀਤੇ ਦਾ ਤਾਂ ਛੁੱਟੀ ਨਹੀਂ ਹੁੰਦੀ ਉਹਦੇ ਨਾਂ ਪਰ ਫਰਾਡ ਝੂਠ ਜੋ ਦਮਾਨੇ ਜ਼ਮਾਨੇ ਦਾ ਝੂਠ ਹੈ ਉਹਦੇ ਪਰ ਲਾਈ ਲੈਣਾ ਆਪਣੀ ਜਿਹੜੇ ਆਪਣੇ ਆਪ ਕੀ ਸੇਵ ਕਰਨਾ ਅਤੇ ਇਲਜ਼ਾਮ ਕਿਸੇ ਪਰ ਲਾਈ ਉੜਨਾ ਗੱਲ ਇਹ ਹੈ ਕਿ ਅਗਰ ਕੋਈ ਗੱਲ ਹੋਈ ਦੀ ਹੈ ਅੱਛੀ ਤਾਂ ਤੁਸੀਂ ਦੇਖਣਾ ਜਿਹੜੀ ਨਹੀਂ ਹੋਈ ਤੁਸੀਂ ਠੀਕ ਵੀ ਕੀਤਾ ਜਾ ਸਕਦਾ ਇੱਦੀ ਕਿਹੜੀ ਗੱਲ ਹੈ ਉਹ ਤਾਂ ਦਾੜੇ ਮਾਰੇ ਏਡੇ ਏਡੇ ਗਿਆ ਸੀ ਮਾਰੇ ਅਗਰ ਅਸੀਂ ਛੇੜਖਾਨੀ ਕੀਤੀ ਤਾਂ ਵਾਸਤੇ ਤਿਰੰਗਾ ਉਠਾਉਣ ਵਾਲਾ ਕੋਈ ਨਹੀਂ ਹੋਗਾ ਕਿਆ ਬਾਤ ਕਹਿੰਦੀ ਯਾਰ ਸ਼ਰਮ ਨਹੀਂ ਆਉਂਦੀ ਜਿਹੜੇ ਚੀਫ ਮਿਨਿਸਟਰ ਬਣਦੇ ਹੋ ਉਸ ਰਹਿਣੀ ਤੁਸੀਂ ਬੋਲਦੇ ਬੋਲੇ ਤਿਰੰਗਾ ਵੀ ਤੁਹਾਡੇ ਉਸ ਚਾੜਦੇ ਹੋ ਅਤੇ ਤੁਹਾਡਾ ਡਿੱਗਦਾ ਤੁਹਾਡੇ ਪੈਰੇ ਡਿਗਾਉਂਦੇ ਹੋ ਉਹ ਵੀ ਸਾਜਿਸ਼ ਹੀ ਉਹ ਵੀ ਪਤਾ ਕਰਨਾ ਚਾਹੀਦਾ ਕਿ ਜਿਹੜਾ ਪਿੱਛੇ ਝੰਡਾ ਚਾੜਿਆ ਤੂੰ ਝੰਡਾ ਚਾੜਦੇ ਬਾਰੇ ਡਿੱਗਿਆ ਗਿਆ ਪਤਾ ਨਾ ਚੀਫ ਮਿਨਿਸਟਰ ਝੰਡਾ ਕੀ ਡਿੱਗਿਆ ਉਹਦਾ ਇਕੱਲੇ ਝੰਡਾ ਕੀ ਡਿੱਗਿਆ ਲੋਕਾਂ ਨੇ ਦੱਸਿਆ ਇੱਥੇ ਕਈ ਝੰਡੇ ਅਸੀਂ ਡਗਾਉਂਦੇ ਹਾਂ ਭਲਾ ਸਾਬਤ ਕਰਦੇ ਤੁਸੀਂ ਇਹਦਾ ਮਤਲਬ ਦੇਰ ਇਜ਼ ਸਮਥਿੰਗ ਇਹ ਗੱਲ ਸਮਝ ਨਹੀਂ ਪਊ ਲਾਲ ਸਿੰਘ ਜੀ ਤੁਸੀਂ ਡਿਮਾਂਡ ਕਰਾ ਦੇ ਡੋਗਰਾ ਲੈਂਡ ਦੀ ਸੈਪਰੇਟ ਅਤੇ ਉਹਦੇ ਬਾਰੇ 'ਚ ਕੀ ਆਖਣਾ ਚਾਹੁੰਦੇ ਆਖਣੇ ਆ ਕਿ ਜੰਮੂ ਜਿਹੜਾ ਹੈ ਜੰਮੂ ਕਸ਼ਮੀਰ ਕਨੇ ਰੈਸੀਪ੍ਰੋਕਲ ਤਰੀਕੇ ਨਾਲ ਰਹਿ ਸਕਦਾ ਟਰੁੱਥ ਕਰੇ ਸੱਚਾਈ ਕਰੇ ਇਮਾਨਦਾਰੀ ਕਰੇ ਡਿਸਕ੍ਰਿਮੀਨੇਸ਼ਨ ਕਰੇ ਨਹੀਂ ਅਸ ਗਲਾਨੇ ਕਿ ਪੌਲਸ ਸਰਗ ਮਿਸ਼ਨ ਦੋ ਬਣਾਓ ਇੱਕ ਕਸ਼ਮੀਰ ਦੇ ਬੱਚਿਆਂ ਵਾਸਤੇ ਇੱਕ ਜੰਮੂ ਦੇ ਬੱਚਿਆਂ ਵਾਸਤੇ
ਕਿੱਥੇ ਰਹਿ ਸਕਣੇ ਆ। ਆਸਾ ਕਰ ਰਿਹਾ ਚੀਫ ਮਿਨਿਸਟਰ ਤੁਸੀਂ ਚੀਫ ਮਿਨਿਸਟਰ ਬਣਾਓ ਤਾਂ ਉਸ ਵੀ ਤੁਸੀਂ ਕਮ ਸੇ ਕਮ ਇੱਕ ਟਰਮ ਜੰਮੂ ਵੀ ਇੱਕ ਟਰਮ ਕਸ਼ਮੀਰ ਵੀ ਮਿਲੇ, ਰੋਟੇਸ਼ਨਲ ਹੋਏ। ਔਰ ਜਿਸ ਵੇਲੇ ਜੰਮੂ ਵੀ ਜਿਹੜੀ ਮਿਲੇ ਔਰ ਪਹਿਲੀ ਟਰਮ ਜਿਹੜੀ ਹੈ ਜੰਮੂ ਦੇ ਲੋਕ ਜੰਮੂ ਵੀ ਮਿਲਿਆ ਔਰ ਕਾਂਸਟੀਟਿਊਸ਼ਨਲ ਇਹ ਕੰਮ ਕੀਤਾ ਜਾ, ਜਿਹੜੀ ਮਰਜ਼ੀ ਸਰਕਾਰ ਦੀ ਉਹ ਸੀਟਸ ਆਉਣ, ਜਿਹੜੀ ਮਰਜ਼ੀ ਪਾਰਟੀ ਦੀਆਂ, ਕੋਈ ਨੋ ਪ੍ਰੋਬਲਮ, ਅਸੀਂ ਕੋਈ ਤਰਾਜ ਨਹੀਂ। ਲੇਕਿਨ ਇਹ ਲਿਖਾ ਜਾ ਕਾਨੂੰਨੀ ਤੌਰ ਪਰ ਕਿ ਇੱਕ ਟਰਮ ਜੰਮੂ ਦੀ ਔਰ ਇੱਕ ਟਰਮ ਕਸ਼ਮੀਰ ਦੀ, ਮਤਲਬ 6 ਸਾਲ ਜੰਮੂ ਦੇ 6 ਸਾਲ ਕਸ਼ਮੀਰ ਦੇ, ਔਰ ਦੋ ਡਿਪਟੀ ਸੀ ਐਮ ਅਸਾਂ ਖਾਣੇ ਆ, ਇੱਕ ਜੰਮੂ ਦਾ ਇੱਕ ਕਸ਼ਮੀਰ ਦਾ, ਜਿਹੜਾ ਐਬਸਲਿਊਟ ਜੰਮੂ ਵੀ ਦੇਖਿਆ ਐਬਸਲਿਊਟ ਕਸ਼ਮੀਰ ਵੀ ਦੇਖਿਆ। ਇੰਨਾ ਥੋੜ੍ਹਾ ਡਿਪਟੀ ਸੀ ਐਮ ਬਣਾਏ, ਉਹ ਕਾਂਸਟੀਟਿਊਸ਼ਨਲੀ ਨਹੀਂ ਪੋਸਟ, ਇੰਨਾ ਮਗਰ ਫਿਰਦੇ ਨਹੀਂ, ਮਗਰ ਮਗਰ ਫਿਰਦੇ ਡਿਪਟੀ ਸੀ ਐਮ ਨੂੰ ਕਹਿੰਦੇ ਡਿਪਟੀ ਸੀ ਐਮ ਨੂੰ, ਜਿਹੜਾ ਜਿਹੜੀ ਕਾਂਸਟੀਟਿਊਸ਼ਨਲ ਪੋਸਟ ਨਹੀਂ ਹੈ। ਸਾਡਾ ਪਾਣੀ, ਸਾਡੇ ਪਾਣੀ ਦੀ ਬਿਜਲੀ, ਸਾਡੇ ਜੰਮੂ ਪਰ ਉਸੀ ਬਿਜਲੀ ਪਹਿਲੀ ਪ੍ਰਾਇਰਟੀ ਉਸੀ ਮਿਲਣੀ ਚਾਹੀਦੀ, ਕਸ਼ਮੀਰ ਦੇ ਪਾਣੀ ਦੀ ਪ੍ਰਾਇਰਟੀ ਕਸ਼ਮੀਰ ਕੀ ਮਿਲਣੀ ਚਾਹੀਦੀ, ਔਰ ਜੰਮੂ ਦੇ ਪਾਣੀ ਦਾ ਜਿਹੜੀ ਬਿਜਲੀ ਵੇਚੀ ਜਾ, ਕਸ਼ਮੀਰ ਵੇਚੀ ਜਾ, ਹਿੰਦੁਸਤਾਨ ਕਿਸੇ ਕੋਨੇ ਵੇਚੀ ਜਾ, ਉਹ ਜੰਮੂ ਨੂੰ ਪੈਸੇ ਲੱਗਣੇ ਚਾਹੀਦੇ। ਔਰ ਇਸੇ ਕਰੀ ਦੇ ਬਿਜਲੀ ਨਹੀਂ ਬਣਾਈ, ਆਸਿਆ ਨੇ ਮੈਕਸੀਮਮ ਜਿਹੜਾ ਸਾਡਾ ਇੰਨਾ ਪਾਣੀ ਹੈ, ਸਾਰਿਆਂ ਕੋਲ ਵਧਾ ਪਾਣੀ ਸਾਡੇ ਕੋਲ, ਸਾਡੇ ਕੋਲ ਇੰਨੀ ਬਿਜਲੀ ਬਣ ਸਕਦੀ ਹੈ, ਆ ਦੇਸ਼ ਔਰ ਦੁਨੀਆ ਬਿਜਲੀ ਵੇਚ ਸਕਦੇ ਹਾਂ, ਇੰਨੀ ਇਲੈਕਟ੍ਰੀਸਿਟੀ ਵੇਚ ਸਕਦੇ ਹਾਂ, ਤਾਂ ਬੜੀ ਪ੍ਰੋਬਲਮ। ਕਹਿੰਦੇ ਕਿੰਨੀ ਬੇਰੁਜ਼ਗਾਰੀ ਦੂਰ ਹੋ, ਕਿੰਨੇ ਬੱਚੇ ਕੰਮ ਕਰਨਗੇ, ਕਿੰਨੇ ਇੰਜੀਨੀਅਰ, ਚਾਹੇ ਇਲੈਕਟ੍ਰੀਕਲ ਇੰਜੀਨੀਅਰ ਲੱਗੇਗਾ, ਮਕੈਨੀਕਲ ਇੰਜੀਨੀਅਰ ਲੱਗਿਆ, ਸਿਵਲ ਇੰਜੀਨੀਅਰ ਲੱਗਿਆ, ਇਨਫੋਰਮੇਸ਼ਨ ਟੈਕਨੋਲੋਜੀ ਵਾਲੀ ਲੱਗਣਗੇ, ਹੈ ਕੰਪਿਊਟਰ ਇੰਜੀਨੀਅਰ ਲੱਗਣਗੇ, ਔਰ ਉਸਦੇ ਬਾਅਦ ਕਿੰਨੇ ਜੇਈਜ਼ ਲੱਗਣਗੇ, ਕਿਤਨੇ ਸੁਪਰਵਾਈਜ਼ਰ ਲੱਗਣਗੇ, ਕਿਤਨੇ ਗੈਂਗੂਲੀ ਲੱਗਣਗੇ, ਔਰ ਕਿਤਨੇ ਕਲਰਕ ਲੱਗਣਗੇ, ਥਾਊਜ਼ੈਂਡ ਲੋਕ ਲੱਗਣਗੇ। ਕਿੰਨੀ ਬੇਰੁਜ਼ਗਾਰੀ ਖਤਮ ਹੋ, ਕਿੰਨੀ ਪ੍ਰੋਸਪਰਸ ਜ਼ਿੰਦਗੀ ਬਣੇਗੀ, ਕਿੰਨੀ ਅੱਛੀ ਜ਼ਿੰਦਗੀ ਲੋਕਾਂ ਦੀ ਹੋਏਗੀ। ਵੀ ਆਰ ਡੂਇੰਗ ਆ, ਸਾਡਾ ਡੋਗਰਾ ਸਵਾਭਿਮਾਨ ਇਹ ਗਲਾ ਦਾ ਵੀ ਇਹਦੇ ਪਰ ਗੌਰ ਕਰੋ, ਇਹ ਚੀਜ਼ਾਂ ਪਰ ਗੌਰ ਕਰੋ, ਆਪਣੇ ਤੁਸੀਂ ਡਿਵੈਲਪ ਕਰੋ, ਅਸ ਆਪਣੇ ਡਿਵੈਲਪ ਕਰਨੇ ਆ। ਜਦੋਂ ਤੁਸੀਂ ਐਮ ਪੀ ਵੀ ਰਹੇ ਹੋ, ਮੰਤਰੀ ਵੀ ਰਹੇ ਜੈ ਐਂਡ ਕੇ 'ਚ, ਅਤੇ ਸਾਡੇ ਇੱਕ ਲੋਕਲ ਲੋਕਲ ਡੋਗਰਿਆਂ ਦੀ ਡਿਮਾਂਡ ਆ ਡੁਗਰ ਚੈਨਲ ਦੀ, ਉਹਦੇ ਤਾਂ ਹੀ ਕੁਛ ਨਹੀਂ ਹੋਇਆ ਅਜੇ ਤੱਕ, ਉਹਦੇ ਤਾਂ ਵਾਸਤੇ ਕੀ ਆਖਣਾ ਚਾਹੀਦਾ? ਗੱਲ ਸੁਣੋ ਮੇਰੀ, ਇਹ ਕਸ਼ੀੜ ਬਣਿਆ ਬੇਸਿਕਲੀ ਇਹ ਚੈਨਲ ਇਹ ਲੋਕਲ ਲੈਂਗੁਏਜ ਵਾਸਤੇ ਬਣਿਆ, ਇਹਨਾਂ ਮੋਨੋਪੋਲੀ ਬਣਾ ਲਈ ਫਾਰ ਯੂਰ ਕਨਫਰਮੇਸ਼ਨ, ਜਿਹਦੇ ਵਾਸਤੇ ਤੁਸੀਂ ਯਾਦ ਹੋਣਾ ਜਿਸ ਵੇਲੇ ਮੈਂ ਐਮ ਪੀ ਹਾਂ, ਇਹਦੇ ਚੈਨਲ ਮੈਂ ਕਿੰਨੇ ਚੈਨਲ ਨਵੇਂ ਚਲਾਏ ਦੇਣ, ਕਿੰਨੀ ਫਰੀਕੁਐਂਸੀਆਂ ਐਫ ਐਮ ਚਲਾਏ ਦੇਣ, ਕਿੰਨੇ ਨਵੇਂ ਬਣੇ, ਔਰ ਜੰਮੂ 'ਚ ਕਿੰਨੇ ਐਸੇ ਚੈਨਲ ਆਏ, ਜੰਮੂ ਦੀ ਬੋਲੀ ਉੱਪਰ ਕਿੰਨਾ ਆਇਆ, ਜੰਮੂ ਦੀ ਬੋਲੀ ਕੀ ਪਹਿਲੇ ਏਡ ਸ਼ੂਡ 'ਚ ਲਾਗੂ ਨਹੀਂ ਆ, ਉਹਦੇ ਵਾਸਤੇ ਅਸੀਂ ਲੜਾਈ ਲੜੀ, ਥਾਣੇ ਜੇਲ੍ਹਾਂ ਵੀ ਕੱਟੀਆਂ, ਮੈਂ ਜਨਾਬ ਦੇ ਨੋਟਿਸ ਦਿਆਂ ਏਡ ਸ਼ੂਡ 'ਚ ਆਉਣੇ ਵਾਸਤੇ, ਏਡ ਸ਼ੂਡ 'ਚ ਆਈ ਤਾਂ ਵੀ ਐਮ ਪੀ ਹੈ ਜਿਹਨੂੰ ਦੀ ਔਥ ਵੀ ਚੁੱਕੀ, ਕੋਈ ਨਾ ਚੁੱਕੀ। ਇਸ ਕਰੀ ਗੱਲ ਇਹ ਹੈ, ਐਜ਼ ਏ ਐਮ ਪੀ ਜਿਹੜੇ ਜਿਹੜੇ ਸਾਡੇ ਕੰਮ ਹੈ ਉਹ ਅਸੀਂ ਕੀਤੇ, ਜੰਮੂ ਦੇ ਕੰਮ ਇਹ ਕੀਤੇ, ਜੰਮੂ ਦੀ ਜਿਹੜੀ ਰੇਲਵੇ ਦਾ ਜਿਹੜਾ ਅੱਜ ਸਾਡਾ ਇਹ ਡੀ ਐਨ ਐਮ ਆਫਿਸ ਹੈ ਇਹ ਮੈਂ ਸੈਂਕਸ਼ਨ ਕਰਾਇਆ ਦਾ, ਆਏ ਰੇਲਾਂ ਜਿਹੜੀ ਵੈਸ਼ਨੋ ਮਾਤਾ ਤੱਕ ਰੇਲ ਹੈ ਉਹ ਉਧਮਪੁਰ ਰੇਲ ਮੈਂ ਲਈਏ ਗਿਆ, ਔਰ ਇਹ ਕੰਮ ਬੰਦ ਹੋਈ ਦਾ ਪਿੱਛੇ ਇਹ ਸੰਗਲਦਾਨ ਵਗੈਰਾ ਉਸੀ ਮੈਂ ਸ਼ੁਰੂ ਕਰਾਇਆ, ਮੈਂ 40 MP ਲਈ ਆਇਆ ਇੱਥੇ, ਐਸੀ ਗੱਲ ਨਹੀਂ ਹੈ। ਜਿਹੜੇ ਮੇਰੇ ਕੰਮ ਨੇ ਮੈਂ ਬੜੇ ਕੀਤੇ ਕੰਮ, ਔਰ ਜਿਹੜਾ ਡੋਗਰੇ ਵਾਸਤੇ ਹੋਈ ਸਕਦਾ ਬਹੁਤ ਖੁਸ਼ ਕੀਤਾ, ਮੈਂ ਪਹਿਲਾ ਆਦਮੀ ਹੈ ਡੋਗਰੀ 'ਚ ਉੱਥ ਲੈਣ ਵਾਲਾ, ਤਾਂ ਡੋਗਰੀ 'ਚ ਇਟਮੀਰ ਕਿੰਨੇ ਵਿਚਾਰ ਹੋਣ ਸਾਡੇ। ਹੁਣ ਸਵਾਲ ਹੈ ਕਿ ਇਕੱਲਾ ਆਦਮੀ ਤਾਂ ਫਰੀ, ਬਾਕੀ ਲੋਕ ਵੀ ਕਿੰਨੇ ਸਹਿਯੋਗ ਚਾਹੀਦਾ ਹੁੰਦਾ, ਹੁਣ ਤੋਂ ਸਾਰੇ ਲੋਕ ਸਹਿਯੋਗ ਦਿਓ, ਚੈਨਲਾਂ ਦੇ ਵੀ ਦਿਓ, ਲੋਕ ਵੀ ਦਿਓ, ਸਾਰੇ ਮਸਲੇ ਹੱਲ ਕਰਾਈ ਦੇਣਾ। ਲੰਮਾ ਪਈਏ ਘਰ ਸੁੱਤੇ ਰਹੋ ਤਾਂ ਮੈਂ ਲੜਦਾ ਰਹਾਂ, ਅਤੇ ਮੇਰੇ ਕੋਲ ਕਰੋ ਇਹ ਕਰੋ ਤੇ ਕਰੋ ਕਰ, ਜਾਂ ਤਾਂ ਵੀ ਐਟੋਮੈਟਿਕ ਕੋਈ ਐਸਾ ਅਹੁਦਾ ਦਿਓਗੇ ਵੀ ਜਿਵੇਂ ਸਾਰੇ ਮੇਰੇ ਕੰਟਰੋਲ 'ਚ ਹੋਣ, ਅਤੇ ਜਾਂ ਮੇਰੇ ਕਹਿੰਦੇ ਚਲੋ ਦੋ ਗੇ ਰਸਤੇ ਨੇ, ਜਾਂ ਚਲੋ ਅਤੇ ਜਾਂ ਸਾਰਾ ਦਿਓ। ਅਤੇ ਜੇ ਇਕੱਲੀ ਮਿਨਿਸਟਰੀ ਕਰਨੀ ਤਾਂ ਜੇ ਮੈਂ ਫਾਰੈਸਟ ਮਿਲਿਆ ਤਾਂ ਬੂਟੇ ਲਾਏ, ਬੇਵਾ ਲਾਏ, 2 ਲੱਖ ਲਾਏ, ਜ਼ੂ ਬਣਾਇਆ, 100 ਤਲਾਬ ਵੀ ਬਣਾਇਆ। ਅਗਰ ਮੈਂ ਹੋ ਰਿਹਾ ਹੈਲਥ ਮਿਨਿਸਟਰ ਰਿਹਾ ਤਾਂ ਤੁਸੀਂ 231 ਡਾਕਟਰ ਡਿਸਮੀ ਵੀ ਕੀਤੇ ਕਸ਼ਮੀਰ ਦੇ, 215 ਕੀਤੇ, ਇਹ ਵੀ ਕੀਤਾ। ਔਰ ਇਹਦੇ ਕਹਿੰਦੇ ਤੁਸੀਂ ਨਜ਼ਰ ਮਾਰੋ ਅਤੇ ਕਿੰਨਾ ਏਮਸ ਜਿਹੜਾ ਅੱਜ ਮੈਂ ਬਣਾਈ ਵੀ ਉੜਦਾ ਹੁਣ, ਅਗਰ ਮੈਂ ਨਹੀਂ ਉੱਥੇ ਵੀ ਹਟਾਇਆ ਦਾ ਹੁੰਦਾ ਫਰਜ਼ ਵਿੱਚ ਆ, ਇਸ ਵੇਲੇ ਬਿਲਡਿੰਗ ਬਣੀ ਦੀ ਹੋਣੀ, ਨਹੀਂ ਬਣਿਆ ਕੱਖ ਵੀ ਹੋਇਆ, 4 ਮੈਡੀਕਲ ਕਾਲਜ ਕੱਖ ਨਹੀਂ ਬਣਿਆ। ਸਵਾਲ ਇਹ ਕਿ ਜੋ ਮੇਰੇ ਕੋਲ ਆਇਆ ਮੈਂ ਕੀਤਾ। ਲਾਲ ਸਿੰਘ ਜੀ, ਮੈਂ ਇੱਕ ਪ੍ਰਸ਼ਨ ਪੁੱਛਣਾ ਚਾਹਾਂਗਾ, ਤੁਸੀਂ ਸੰਗਠਨ ਬਣਾਇਆ, ਕਿਆ ਤੁਸੀਂ ਪੋਲਿਟਿਕਸ 'ਚ ਆਉਣਾ ਹੈ ਆਪਣਾ ਸੰਗਠਨ ਲਈਏ? ਦੇਖੋ ਇਹ ਸੰਗਠਨ ਜਿਹੜਾ ਸਾਡਾ ਗੈਰ ਸਿਆਸੀ ਹੈ, ਨਾਨ ਪੋਲੀਟੀਕਲ ਹੈ, ਔਰ ਇਹ ਜਦ ਤੱਕ ਇਹ ਜੰਮੂ ਦੇ ਸਾਰੇ ਲੋਕਾਂ 'ਤੇ ਨਿਰਭਰ ਕਰਦਾ ਕਿ ਉਹਨਾਂ ਕੀ ਕਰਨਾ। ਆ ਸਕੇ ਜੁਆਇਨ ਕਰੋ,
ਔਰ ਸੋਸ਼ਲੀ ਔਰ ਨਾਨ ਪੋਲੀਟੀਕਲੀ ਸਾਰੇ ਲੋਕ ਇਕੱਠੇ ਹੋਵੋ ਹੈ ਔਰ ਇਕੱਠੇ ਹੋ ਰਹੇ ਸਿਆਸੀ ਲੋਕਾਂ ਗੀ ਸਭ ਕੋ ਰਸਤਾ ਦੱਸੋ ਕਿ ਚੱਲਣਾ ਗਈਆਂ ਔਰ ਉਹਦੇ ਬਾਅਦ ਸਮਝ ਆਉਂਦੀ ਕਿ ਲੋਕਾਂ ਦਾ ਰੁਝਾਨ ਕੀ ਹੈ ਸਿਸਟਮ ਕੀ ਹੈ ਕਾਫੀ ਲੋਕ ਜੁੜਾ ਦੇਣ ਲੱਖਾਂ ਲੋਕ ਜੁੜੇ ਅਜੇ ਸਾਰੇ ਜੁੜਨੇ ਦੀ ਲੋੜ ਹੈ ਬਾਰਡਰ ਦੇ ਲੋਕ ਬੜੇ ਪਰੇਸ਼ਾਨ ਉਹਨੇ ਜਗ੍ਹਾ ਨਹੀਂ ਮਿਲਦੀ ਹੈ ਉਹ ਤਾਂ ਤੁਸੀਂ ਕੀ ਕਰਨਾ ਚਾਹੀਦਾ ਬਾਰਡਰ ਦੇ ਲੋਕਾਂ ਵਾਸਤੇ ਮੈਂ ਐਜ਼ ਐਮ ਪੀ ਔਰ ਅੱਜ ਵੀ ਔਰ ਡੋਗਰਾ ਸਵਾਭਿਮਾਨ ਦੇ ਵਿਜ਼ਨ ਡਾਕੂਮੈਂਟ 'ਚ ਵੀ ਮੈਂ ਲਿਖਿਆ ਕਿ ਬਾਰਡਰ ਦੇ ਲੋਕਾਂ ਗੀ ਟਾਊਨਸ਼ਿਪ ਉਹਦੀ ਡਿਵੈਲਪ ਕੀਤੀ ਟਾਊਨਸ਼ਿਪ ਨਾ ਕਿ ਬੈਂਕਰ ਟਾਊਨਸ਼ਿਪ 5 ਕਿਲੋਮੀਟਰ ਪਿੱਛੇ ਆਈ ਹੈ ਮਲਟੀ ਸਟੋਰੀਆਂ ਔਰ ਹਰ ਫੈਮਲੀ ਕੀ ਇੱਕ ਇੱਕ ਫਲੈਟ ਪਰਮਾਨੈਂਟ ਮਾਲਕ ਫਲੈਟ ਬਣਾਈ ਦਿੱਤੇ ਜਾਣ ਉਹਦੀ ਫੈਂਸਿੰਗ ਚਾਰਦੀਵਾਰੀ ਕੀਤੀ ਆ ਚਾਰਦੀਵਾਰੀ ਦੇ ਅੰਦਰ ਉਹਦੇ ਅੰਦਰ ਬੱਚੇ ਦੇ ਖੇਡਣ ਆਤੇ ਸਪੋਰਟਸ ਉਹਦਾ ਪਲੇਇੰਗ ਸਪੋਰਟਸ ਦਾ ਮਟੀਰੀਅਲ ਔਰ ਮਾਰਕੀਟ ਔਰ ਹਾਇਰ ਸੈਕੰਡਰੀ ਸਕੂਲ ਔਰ ਪ੍ਰਾਇਮਰੀ ਹੈਲਥ ਸੈਂਟਰ ਇਹ ਬਣਾਏ ਜਾਣ ਜਗ੍ਹਾ ਜਗ੍ਹਾ ਤਾਂ ਕਿ ਉਹ ਲੋਕ ਇੱਥੇ ਆਉਣ ਉਹ ਜਿਹੜੀ ਹੁੰਦੀਆਂ ਕੈਜੁਅਲਟੀਆਂ ਆਉਂਦੀਆਂ ਜਿਹੜਾ ਉਹਦਾ ਲਾਸਿਸ ਉਹ ਆ ਦੇਣ ਜਾਨ ਮਾਲ ਦੇ ਉਹ ਰੁਕਣ ਔਰ ਉਹਦੀ ਵੀ ਜ਼ਿੰਦਗੀ ਬੱਚਿਆਂ ਦੀ ਅੱਛੀ ਬਣ ਸਕੇ ਔਰ ਉਸ ਬਾਰਡਰ ਕੀ ਜਿਹੜੇ ਉਹ ਲੋਕ ਨੇ ਉਹਨੇ ਕੀ ਜਿਹੜਾ ਲਾਈਨ ਆਫ ਕੰਟਰੋਲ ਕੀ ਜਿਹੜੇ ਬੈਨੀਫਿਟ ਰਿਜ਼ਰਵੇਸ਼ਨ ਹੈ ਇਹਨੇ ਲੋਕ ਵੀ ਦਿੱਤੀ ਆ ਇਹ ਮੈਂ ਬੋਲਣਾ ਮੈਂ ਕਈ ਸਾਲਾਂ ਦਾ ਬੋਲਣਾ ਮੈਂ ਇਹਦੇ ਲਿਖਿਆ ਵੀ ਹੈ ਔਰ ਅਸ ਲੜ ਕੇ ਵੀ ਹੁਣ ਬਾਰਡਰ ਕਰਨੇ ਚਲੇ ਸਾਰਾ ਆਨੰਦ ਕਰੇਗਾ ਉਹ ਘਰ ਆ ਸੁੱਤੇ ਰਹੋਗੇ ਤਾਂ ਥੋੜ੍ਹੀ ਚੱਲਣਾ ਕੰਮ ਅੰਤਿਮ ਚ ਲਾਲ ਸਿੰਘ ਜੀ ਮੈਂ ਪੁੱਛਣਾ ਚਾਹਾਂਗੀ ਤੁਹਾਡੀ ਰੈਲੀ ਹੈ 23 ਤਰੀਕ ਤੂੰ ਕੀ ਇੱਕ ਮੈਸੇਜ ਦੇ ਕੇ ਜੰਮੂ ਦੇ ਲੋਕਾਂ ਮੇਰਾ ਮੈਸੇਜ ਇਹ ਹੈ ਕਿ ਸਾਰੇ ਲੋਕ 23 ਸਤੰਬਰ ਗਈ ਮੈਂ ਜਿਹੜੇ ਲੋਕ ਕਠੂਆ ਡਿਸਟ੍ਰਿਕਟ ਕੋਲੋਂ ਸ਼ੁਰੂ ਹੋਏ ਰਜੌਰੀ ਪੁੰਛ ਹੈ ਡੋਡਾ ਕਿਸ਼ਤਵਾੜ ਹੈ ਚਾਹੇ ਪੁੰਛ ਰਜੌਰੀ ਹੈ ਇੱਧਰ ਦਾ ਇਲਾਕਾ ਰਿਆਸੀ ਹੈ ਔਰ ਸਾਂਬਾ ਕਠੂਆ ਜਿੰਨੇ ਵੀ ਜ਼ਿਲ੍ਹੇ ਹਨ ਸਾਰੇ ਜ਼ਿਲ੍ਹੇ ਇਕੱਠੇ ਹੋਈਏ ਇਹਦੇ ਸ਼ਾਮਿਲ ਹੋਵੋ ਆਓ ਔਰ ਇਸੀ ਅੱਛਾ ਮਨਾਓ ਔਰ ਆਪਣੀ ਯੂਨਿਟੀ ਔਰ ਆਪਣੀ ਤਾਕਤ ਦਾ ਮੁਜ਼ਾਹਰਾ ਕਰੋ ਕਿ ਅਸ ਜੰਮੂ ਦੇ ਜੁਨਾਈਟ ਹੋਈ ਚੁੱਕੇ ਲੋਕ ਹੈ ਔਰ ਆਈਂਦਾ ਜਿਹਨੇ ਜੰਮੂ ਕਰਨੇ ਡਿਸਕ੍ਰਿਮੀਨੇਸ਼ਨ ਕਰਨੀ ਆਪਣਾ ਖਿਆਲ ਰੱਖਿਆ ਲਾਲ ਸਿੰਘ ਜੀ ਸਾਡੇ ਪ੍ਰੋਗਰਾਮ 'ਚ ਆਏ ਤੁਹਾਡਾ ਬੜਾ ਬੜਾ ਸ਼ੁਕਰੀਆ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਬਹੁਤ ਜੈ ਡੁੱਗਰ ਜੈ ਡੋਗਰਾ ਅਤੇ ਦਰਸ਼ਕੋ ਇਹ ਤਾਂ ਸਾਡਾ ਅੱਜ ਦਾ ਪ੍ਰੋਗਰਾਮ ਡੋਗਰੇ ਦੀ ਸ਼ਾਨ ਅਤੇ ਸਾਨੂੰ ਉਮੀਦ ਹੈ ਕਿ ਤੁਸੀਂ ਚੰਗਾ ਲੱਗਿਆ ਹੋਣਾ ਅਗਲੇ ਹਫ਼ਤੇ ਤੁਸੀਂ ਫਿਰ ਮਿਲ ਗਏ ਕਿਸੇ ਹੋਰ ਮਹਿਮਾਨ ਕੀ ਲਈਏ ਤਦ ਤੱਕ ਲੈ ਦਿਓ ਸਾਨੂੰ ਆ ਗਿਆ ਨਮਸਕਾਰ